लोग सीएम मान नूं अपनियां मुश्किलां दस के बाहर आ रहे ने, गलबात उन्हां नाल करदे आ, जानण दी कोशिश करदे आ अंदर होया की, किस तरीके दे नाल, कोई भरोसा इन्हां नूं मिलिया भी है जां खाली हत्थ वापस आए ने, गलबात इन्हां नाल करदे आ। मैडम अंदर जाके आए हो, की तुहाडा पूरा केस की सीगा, तुहाडा नाम की है, कित्थों आए हो? मेरा नाम लवलीन कौर है, असीं मोहाली तों आए हां। साडी जमीन दुराली पिंड च है, मोहाली दे विच ही पैंदी है। उथे साडी लाल लकीर दे अंदर जमीन है जेडी के लोग ਉਹਨੂੰ ਕਬਜ਼ਾ ਕਰਨਾ ਚਾਹੁੰਦੇ ਉਹਦੇ ਤੇ ਜੀ। ਤੇ ਜਦੋਂ ਵੀ ਅਸੀਂ ਉੱਥੇ ਜਾਂਦੇ ਆ ਤਾਂ ਸਾਨੂੰ ਧਮਕੀਆਂ ਦਿੰਦੇ ਆ। ਸਾਡੇ ਕੋਲ ਸਾਰੇ ਕਾਗਜ਼ ਨੇ, ਅਸੀਂ ਪੂਰੀ ਦੀ ਪੂਰੀ ਫਾਈਲ ਲੈ ਕੇ ਮਾਨ ਸਾਹਿਬ ਕੋਲ ਆਏ ਸੀ। ਅਸੀਂ ਇੱਥੇ ਕਿਹੜੇ ਲੋਕ ਕਿਹੜੇ ਨੇ ਜਿਹੜੇ ਤੁਹਾਨੂੰ ਧਮਕਾ ਰਹੇ ਨੇ ਤੁਹਾਡੀ ਜ਼ਮੀਨ ਦੇ ਉੱਤੇ? ਜਿਹੜੇ ਉੱਥੇ ਸਾਹਮਣੇ ਰਹਿੰਦੇ ਨੇ ਜ਼ਮੀਨ ਦੇ ਸਾਹਮਣੇ ਰਹਿੰਦੇ ਨੇ ਜੀ ਜੀ। ਹਾਂਜੀ, ਜਿਨ੍ਹਾਂ ਦੇ ਘਰ ਨੇ ਉੱਥੇ ਅੱਗੇ, ਉਹ ਉਹਨੂੰ ਕਬਜ਼ਾ ਕਰਨਾ ਚਾਹੁੰਦੇ ਆ। ਮਤਲਬ ਅੱਜ ਤੁਸੀਂ ਇੱਥੇ ਸੀਐਮ ਮਾਨ ਨਾਲ ਮੁਲਾਕਾਤ ਕੀਤੀ ਹੈ, ਭਗਵੰਤ ਮਾਨ ਹੋਰਾਂ ਦੇ ਨਾਲ, ਤਾਂ ਕਿਸ ਤਰੀਕੇ ਦਾ ਭਰੋਸਾ ਉਹਨਾਂ ਵੱਲੋਂ ਦਿੱਤਾ ਗਿਆ? ਕੋਈ ਜਾਂਚ ਦੀ ਗੱਲ ਕੀਤੀ ਗਈ ਹੈ ਜਾਂ ਫਿਰ ਤੁਹਾਨੂੰ ਕਿਹਾ ਗਿਆ ਤੁਹਾਡਾ ਮਸਲਾ ਹੱਲ ਹੋ ਜਾਊਗਾ? ਨਹੀਂ ਨਹੀਂ, ਉਹਨਾਂ ਨੇ ਸਾਡੀ ਮੇਰੀ ਜਿਹੜੀ ਫਾਈਲ ਸੀਗੀ ਸਾਰੀ ਅਲੋਂਗ ਵਿਦ ਪੇਪਰਸ, ਉਹ ਉਹਨਾਂ ਨੇ FCR ਸਾਹਿਬ ਨੂੰ ਦੇ ਦਿੱਤੀ ਹੈ ਉਸੇ ਵੇਲੇ ਉੱਥੇ ਹੀ, ਤੇ ਉਹਨਾਂ ਨੇ ਕਿਹਾ ਕਿ 2-3 ਦਿਨਾਂ ਦੇ ਵਿੱਚ ਹੀ ਤੁਹਾਨੂੰ ਕਾਲ ਆ ਜਾਊਗੀ, ਤੁਹਾਡਾ ਇਹ ਮਸਲਾ ਜਿਹੜਾ ਹੈ ਇਹ ਹੱਲ ਕੀਤਾ ਜਾਵੇਗਾ, ਹੋ ਜਾਊਗਾ ਤੁਹਾਡਾ ਹੱਲ। ਅੱਜ ਇਸ ਜਨਤਾ ਦਰਬਾਰ ਦੇ ਲਈ ਕਿੱਦਾਂ ਤੁਹਾਨੂੰ ਪਤਾ ਲੱਗਿਆ ਵੀ ਇਹ ਜਨਤਾ ਦਰਬਾਰ ਹੋ ਰਿਹਾ ਹੈਗਾ, ਉੱਥੇ ਜਾਣਾ ਚਾਹੀਦਾ ਹੈਗਾ, ਕੀ ਲੱਗਿਆ ਜੀ ਤੁਹਾਨੂੰ? ਐਕਚੁਅਲੀ ਅਸੀਂ ਐਪਲੀਕੇਸ਼ਨ ਪਾਈ ਸੀ ਸਿੱਧੀ ਡਾਇਰੈਕਟ ਮੈਂ ਭਗਵੰਤ ਮਾਨ ਜੀ ਨੂੰ, ਜਿਹਦੇ ਚ ਮੈਂ ਆਪਣਾ ਸਾਰਾ ਦੁੱਖ ਤਕਲੀਫ ਸਾਰੀ ਲਿਖੀ ਸੀ। ਉਹਨਾਂ ਦੇ ਵੱਲੋਂ SSP ਨੂੰ ਗਈ ਹੋਣੀ ਹੈ, SSP ਆਫਿਸ ਤੋਂ ਸਾਨੂੰ ਫੋਨ ਆਇਆ ਕਿ 16 ਤਰੀਕ ਨੂੰ ਸਵੇਰੇ 9 ਵਜੇ ਪਹੁੰਚ ਜਾਣਾ, ਤਹਿਸੀਲਦਾਰ ਸਾਹਿਬ ਦਾ ਆਇਆ, ਪਟਵਾਰੀ ਜੀ ਦਾ ਆਇਆ, ਔਰ ਪੁਲਿਸ ਸਟੇਸ਼ਨ ਸੋਹਾਣਾ ਤੋਂ ਸਾਨੂੰ ਕਾਲ ਆਈ ਕਿ ਜੀ ਤੁਸੀਂ ਉੱਥੇ ਪਹੁੰਚਣਾ ਸਵੇਰੇ, ਪਰ ਤੁਸੀਂ ਪਹਿਲਾਂ ਸਾਡੀ ਕਿਸੇ ਨੇ ਨਹੀਂ ਸੁਣੀ, ਪਹਿਲਾਂ ਅਸੀਂ SSP ਨੂੰ ਵੀ ਸਭ ਨੂੰ ਦਰਖਾਸਤਾਂ ਦਿੰਦੇ ਰਹੇ 25 ਸਾਲ ਤੋਂ। ਅੱਛਾ, 25 ਸਾਲ ਪੁਰਾਣਾ ਕੇਸ ਹੈ? ਹਾਂਜੀ ਹਾਂ, ਲੇਕਿਨ ਹੁਣ ਆਲ ਆਫ ਅ ਸਡਨ ਥਾਣੇ ਚੋਂ ਵੀ ਫੋਨ ਆ ਗਿਆ, ਅਸੀਂ ਤੁਹਾਡੇ ਘਰ ਆ ਜਾਂਦੇ ਹਾਂ ਜੀ, ਆਪਾਂ ਚੱਕ ਲਿਆਉਂਦੇ ਹਾਂ ਜੀ ਬੰਦਿਆਂ ਨੂੰ ਜੇ ਕੋਈ ਤਕਲੀਫ ਹੈ। ਉਹ 25 ਸਾਲ ਤਾਂ ਤੁਸੀਂ ਸਾਡੀ ਸੁਣੀ ਨੀ, ਹੁਣ ਜਦੋਂ ਅਸੀਂ ਬਿਲਕੁਲ ਸਿਰੇ ਤੇ ਪਹੁੰਚ ਗਏ, ਹੁਣ ਸਾਰੇ ਜਣੇ ਸਾਡੇ ਘਰ ਆਉਣ ਵਾਸਤੇ ਵੀ ਤਿਆਰ ਹੈ, ਇਸ ਕਰਕੇ ਸਾਨੂੰ ਇੱਥੇ ਆਉਣਾ ਪਿਆ। ਔਰ ਮਾਨ ਸਾਹਿਬ ਨੂੰ ਮਿਲ ਕੇ ਤਾਂ ਬਹੁਤ ਖੁਸ਼ੀ ਹੋਈ ਹੈ, ਸਾਨੂੰ ਪੂਰੀ ਉਮੀਦ ਹੈ ਕਿ ਸਾਡਾ ਕੰਮ ਜਿਹੜਾ ਇਹ ਫਤਿਹ। ਕਿਸ ਤਰੀਕੇ ਨਾਲ ਲੱਗ ਰਿਹਾ ਹੈਗਾ ਤੁਹਾਨੂੰ ਉਹਨਾਂ ਦਾ, ਜਦੋਂ ਗੱਲ ਕਰ ਰਹੀ ਸੀ ਤੁਸੀਂ ਉਹਨਾਂ ਨਾਲ ਬੈਠ ਕੇ, ਤਾਂ ਉਹਨਾਂ ਨੇ ਕਿਹੋ ਜਿਹਾ ਰਿਸਪੌਂਸ ਤੁਹਾਨੂੰ ਦੇ ਦਿੱਤਾ? ਰਿਸਪੌਂਸ ਬਿਲਕੁਲ ਪੋਜ਼ਿਟਿਵ। ਚੰਗਾ ਲੱਗਿਆ ਗੱਲਬਾਤ ਕਰਕੇ? ਬਹੁਤ ਵਧੀਆ ਲੱਗਿਆ, ਬਹੁਤ। ਹਾਂਜੀ ਹਾਂਜੀ, ਫੁੱਲੀ ਸੈਟੀਸਫਾਈਡ। ਹਾਂ, ਜ਼ਮੀਨ ਤੁਹਾਡੇ ਨਾਮ ਤੇ ਤੇ? ਮੇਰੇ ਹਸਬੰਡ ਦੇ ਨਾਮ ਤੇ। ਮੇਰੇ ਤੁਸੀਂ ਵਰਕ ਕਰਦੇ ਹੋ? ਮੈਂ ਰਿਟਾਇਰਡ ਪ੍ਰਿੰਸੀਪਲ, ਹਾਂਜੀ, ਹੁਣੇ ਪ੍ਰਿੰਸੀਪਲ ਚੰਡੀਗੜ੍ਹ ਡਿਪਾਰਟਮੈਂਟ ਤੋਂ, ਐਜੂਕੇਸ਼ਨ ਡਿਪਾਰਟਮੈਂਟ। ਥੈਂਕ ਯੂ ਸੋ ਮਚ ਮੈਮ, ਗੱਲਬਾਤ ਕੀਤੀ, ਥੈਂਕ ਯੂ ਸਰ। ਤਾਂ ਮੈਡਮ ਹੋਰੀ ਇਹ ਗੱਲ ਦੱਸ ਰਹੇ ਸੀ ਕਿ ਇਹਨਾਂ ਦੀ ਜ਼ਮੀਨ ਦਾ ਜਿਹੜਾ ਰੌਲਾ ਹੈਗਾ, ਤਾਂ ਉਸ ਜਗ੍ਹਾ ਦਾ ਜਿਹੜਾ ਇਹਨਾਂ ਦਾ ਪਿਛਲੇ 20-25 ਸਾਲ ਤੋਂ ਕੇਸ ਚੱਲਦਾ ਹੈ, ਤੇ ਉਸ ਕੇਸ ਨੂੰ ਲੈ ਕੇ ਅੱਜ ਇਹ ਸੀਐਮ ਭਗਵੰਤ ਮਾਨ ਦੀ ਲੋਕ ਮਿਲਣੀ ਪ੍ਰੋਗਰਾਮ, ਜਿਹਨੂੰ ਜਨਤਾ ਦਰਬਾਰ ਦਾ ਨਾਮ ਵੀ ਦਿੱਤਾ, ਉੱਥੇ ਆਏ ਸੀ, ਆਪਦੀ ਸਮੱਸਿਆ ਨੂੰ ਦੱਸਿਆ ਕਿ ਕਹਿ ਰਹੇ ਨੇ ਕਿ 2-3 ਦਿਨ ਦੇ ਵਿੱਚ ਇਹਨਾਂ ਨੂੰ ਭਰੋਸਾ ਦਿੱਤਾ ਗਿਆ ਕਿ ਤੁਹਾਡਾ ਮਸਲਾ ਹੱਲ ਹੋ ਜਾਊਗਾ, ਤੇ ਇਹ ਸੰਤੁਸ਼ਟ ਹੋ ਕੇ ਬਾਹਰ ਆਉਂਦੇ ਹੋਏ ਨਜ਼ਰ ਆਏ ਨੇ ਲੋਕ।